ਇਹ ਧੀਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਮਰਿੰਡਾ ਰੋਡ 'ਤੇ ਅਸੀਂ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਸਰਬੱਤ ਦਾ ਭਲਾ ਸਾਂਝਾ ਅਸਥਾਨ ਇਹ ਬਣਿਆ ਹੋਇਆ ਹੈ। ਸੋ ਇੱਥੇ ਜੋ ਸੋਮਾ ਸਿੰਘ ਜੀ ਜੇਈ ਰਿਟਾਇਰ ਅਤੇ ਉਹਨਾਂ ਦੇ ਵੱਡੇ ਬ੍ਰਦਰ ਸੁਰਿੰਦਰ ਸਿੰਘ ਜੀ, ਸੋ ਅਤੇ ਉਹਨਾਂ ਦੇ ਜੋ ਸਪੁੱਤਰ ਨੇ ਸਰਦਾਰ ਰਜਿੰਦਰ ਸਿੰਘ ਜੀ ਅਤੇ ਉਹਨਾਂ ਦੀ ਜੋ ਨੂੰਹ ਰਾਣੀ ਹੈ ਰਿੰਪੀ ਰਾਜ ਜੀ, ਜੋ ਕਿ ਇੱਥੇ ਇਹ ਆਪਣਾ ਕਾਰੋਬਾਰ ਵੀ ਚਲਾ ਰਹੇ ਨੇ, KCC ਇੰਸਟੀਚਿਊਟ ਜੋ ਚਲਾ ਰਹੇ ਨੇ, ਅਤੇ ਨਾਲ ਦੀ ਨਾਲ ਜੋ ਰਜਿੰਦਰ ਸਿੰਘ ਜੀ ਦੀ ਵਾਈਫ ਹੈ ਉਹ ਡਾਇਮੰਡ ਬਿਊਟੀ ਸਲੂਨ ਚਲਾ ਰਹੇ ਨੇ। ਸੋ ਇਹਨਾਂ ਦੇ ਵੱਲੋਂ ਖੁਸ਼ੀ ਦੇ ਵਿੱਚ ਜੋ ਇਹਨਾਂ ਦਾ ਕਾਰੋਬਾਰ ਹੈ ਬਹੁਤ ਵਧੀਆ ਚੱਲਦਾ ਹੈ, ਇਸ ਖੁਸ਼ੀ ਦੇ ਵਿੱਚ ਇਹ ਹਰ ਸਾਲ ਸਾਲਾਨਾ ਭੰਡਾਰਾ ਕਰਦੇ ਨੇ। ਸੋ ਇੱਥੇ ਮਿੱਠੇ ਚਾਵਲ ਦਾ ਭੰਡਾਰਾ ਚੱਲ ਰਿਹਾ ਹੈ, ਪਾਣੀ ਵੀ ਚੱਲ ਰਿਹਾ ਹੈ, ਜਲ ਛਕਾਇਆ ਜਾ ਰਿਹਾ ਹੈ ਅਤੇ ਲੰਗਰ ਦੇ ਵੀ ਭੰਡਾਰੇ ਚੱਲ ਰਹੇ ਨੇ। ਸੋ ਇੱਥੇ ਜੋ ਇਹ ਸ਼ਖਸੀਅਤਾਂ ਨੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਇੱਥੇ ਜੋ ਸਾਈਂ ਜੀ ਨੇ ਬੁੱਢਣ ਸ਼ਾਹ ਦੀ ਦਰਗਾਹ ਤੋਂ ਸਾਈਂ ਜੀ ਵੀ ਇੱਥੇ ਪਹੁੰਚੇ ਨੇ ਇਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ। ਆਪਾਂ ਤੁਹਾਨੂੰ ਇੱਥੇ ਇਹਨਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜੋ ਇਹਨਾਂ ਨੇ ਆਪਣਾ ਸਲੂਨ ਵੀ ਚਲਾਇਆ ਹੋਇਆ ਹੈ ਅਤੇ ਜੋ ਭੰਡਾਰਾ ਚੱਲ ਰਿਹਾ ਹੈ ਇਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸੋ ਅਸੀਂ ਵੀ ਇਹ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਪਰਮਾਤਮਾ ਦੇ ਅੱਗੇ, ਸੋ ਇਹਨਾਂ ਦਾ ਜਿਹੜਾ ਇਹ ਕਾਰੋਬਾਰ ਹੈ ਇਹ ਹਮੇਸ਼ਾ ਚੱਲਦਾ ਰਹੇ, ਵਧੀਆ ਚੱਲਦਾ ਰਹੇ, ਬਾਬਾ ਜੀ ਦੀ ਪੂਰੀ ਕਿਰਪਾ ਰਹੇ। ਅਤੇ ਆਓ ਫਿਰ ਤੁਹਾਨੂੰ ਇਹ ਭੰਡਾਰੇ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਸਲੂਨ ਦੀਆਂ ਵੀ ਝਲਕੀਆਂ ਦਿਖਾਉਂਦੇ ਹਾਂ। ਆਓ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਸੋ ਸਾਈ ਜੀ, ਅੱਜ ਤੁਸੀਂ ਇੱਥੇ ਸ਼ਿਰਕਤ ਕੀਤੀ ਹੈ ਜੋ ਮੋਰਿੰਡਾ ਰੋਡ ਕੁਰਾਲੀ ਦੇ ਵਿੱਚ ਆਪਣੇ ਰਜਿੰਦਰ ਜੀ ਨੇ, ਇਹਨਾਂ ਦਾ ਪਰਿਵਾਰ ਹੈ, ਸੋ ਇਹਨਾਂ ਦੇ ਵੱਲੋਂ ਅੱਜ ਇੱਥੇ ਇੱਕ ਭੰਡਾਰਾ ਕੀਤਾ ਜਾ ਰਿਹਾ ਹੈ ਜੋ ਮਿੱਠੇ ਚਾਵਲ ਦਾ। ਹਰ ਸਾਲ ਇਹ ਭੰਡਾਰਾ ਕਰਦੇ ਨੇ ਅਤੇ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਧਰਤੀ ਹੈ, ਪੀਰਾਂ ਬਜ਼ੁਰਗਾਂ ਦੀ ਸਰਬ ਸਾਂਝੀ ਧਰਤੀ ਹੈ, ਸਰਦਾਰ ਰਜਿੰਦਰ ਸਿੰਘ ਜੋ ਇਹਨਾਂ ਦਾ ਪਰਿਵਾਰ ਹਰ ਸਾਲ ਇੱਥੇ ਲੰਗਰ ਦੀ ਸੇਵਾ ਕਰਦਾ ਹੈ, ਬੜੀ ਖੁਸ਼ੀ ਹੋਈ। ਇਹਨਾਂ ਨੇ ਇੱਕ ਸਥਾਨ ਬਣਾਇਆ ਬਾਬਾ ਜੀ ਦਾ, ਸਰਬੱਤ ਦਾ ਭਲਾ, ਜਿਸ ਦੇ ਅੰਦਰ ਪੂਰੀ ਦੁਨੀਆ ਦੇ ਭਲੇ ਵਾਸਤੇ ਇਹਨੇ ਸਾਰੇ ਧਰਮਾਂ ਦਾ ਇੱਕ ਸਾਂਝਾ ਸਥਾਨ ਬਣਾਇਆ ਹੈ। ਉਸਦੀ ਖੁਸ਼ੀ ਵਿੱਚ ਇਹ ਜਿਹੜਾ ਇਹਨਾਂ ਨੇ ਚੌਲਾਂ ਦਾ ਲੰਗਰ ਵਰਤਾਇਆ, ਸਾਨੂੰ ਬਾਬਾ ਬੁੱਢਾ ਸ਼ਾਹ ਜੀ ਵੱਲੋਂ ਹੁਕਮ ਹੋਣ ਦੇ ਨਾਤੇ ਅਸੀਂ ਵੀ ਇੱਥੇ ਆਏ, ਸਾਨੂੰ ਵੀ ਬੜੀ ਖੁਸ਼ੀ ਹੋਈ। ਇਹਨਾਂ ਦਾ ਪਰਿਵਾਰ ਜੋ ਇਹਨਾਂ ਦੇ ਹੋਰ ਸਾਖ ਸੰਬੰਧੀ ਸਾਰੇ ਇੱਥੇ ਆਏ, ਚਲੋ ਸਾਈਂ ਜੀ ਇਹਨਾਂ ਦਾ ਜਿਹੜਾ ਭੰਡਾਰਾ ਹੈ ਇੱਦਾਂ ਕਬੂਲ ਕਰਨ। ਸਾਰੇ ਬੱਚਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਜੋ ਵੀ ਸੇਵਾ ਕੀਤੀ ਹੈ, ਸਭ 'ਤੇ ਆਪਣਾ ਮਿਹਰ ਭਰੇ ਹੱਥ ਰੱਖੇ। ਧੰਨ ਧੰਨ ਪੀਰ ਸਾਈਂ ਬਾਬਾ ਨਾਨਕ, ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੀ ਰਜਿੰਦਰ ਜੀ, ਇਹ ਬਹੁਤ ਵੱਡੀ ਸੇਵਾ, ਬੜਾ ਵੱਡਾ ਉਪਰਾਲਾ ਜੋ ਤੁਸੀਂ ਹਰ ਸਾਲ ਇੱਥੇ ਕਰਦੇ ਹੋ, ਸੇਵਾ ਵੀ ਕਰਦੇ ਹੋ, ਅਸਥਾਨ ਵੀ ਬਣਿਆ ਹੋਇਆ। ਇਹ ਜੀ ਸਾਡੇ ਬਜ਼ੁਰਗਾਂ ਨੇ 92 ਦੇ ਵਿੱਚ, ਉਦੋਂ ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੁਸੀਂ ਇਸ ਜਗ੍ਹਾ ਦੇ ਉੱਤੇ ਪਹਿਲਾਂ ਆਪਣੇ ਮੱਝਾਂ ਰੱਖੀਆਂ ਹੋਈਆਂ ਸੀ, ਉਹ ਮੱਝਾਂ ਹੁੰਦੀਆਂ ਸੀ ਸਾਡੀਆਂ ਖਰਾਬ, ਕਦੇ ਮਤਲਬ ਦੁੱਧ ਸੁੱਕ ਜਾਣਾ ਜਾਂ ਮੱਝ ਨੇ ਮਰ ਜਾਣਾ ਜਾਂ ਕੁਛ ਵੀ ਆ, ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਇਸ ਜਗ੍ਹਾ ਦੇ ਉੱਤੇ ਮਤਲਬ ਪੂਜਾ ਸਥਾਨ ਬਣਾਓ ਇਹਨੂੰ, ਅਤੇ ਇੱਥੇ ਤੁਸੀਂ ਕੁਛ ਨਹੀਂ ਕਰਨਾ ਵੀ ਮਤਲਬ ਆਪਣਾ ਕੋਈ ਕਿਸੇ ਵੀ ਦੀਨ ਧਰਮ ਨੂੰ ਮੰਨਦੇ ਹੋ ਉਹਦੀ ਤੁਸੀਂ ਪੂਜਾ ਬਣਾਓ, ਅਸਥਾਨ ਬਣਾਓ, ਪੂਜਾ ਕਰੋ। ਅਤੇ ਹੁਣ ਸਾਨੂੰ ਤਕਰੀਬਨ ਕਿੰਨੀ ਦੇਰ ਹੋ ਗਈ ਆਪਾਂ ਇੱਥੇ ਪੂਜਾ ਵੀ ਕਰਦੇ ਹਾਂ ਅਤੇ ਪਾਠ ਪੂਜਾ ਹੁੰਦੀ ਹੈ ਅਤੇ ਉਹ ਕਰਦੇ ਆ, ਅਤੇ ਪਿਛਲੇ 14 ਸਾਲ ਤੋਂ ਲਗਾਤਾਰ ਆਪਾਂ ਹੁਣ ਮਿੱਠੇ ਚੌਲਾਂ ਦਾ ਲੰਗਰ ਲਾ ਰਹੇ ਹਾਂ, ਨਾਲੇ ਦਾ ਸਾਡਾ ਬਹਾਨੇ ਸਿਰ ਦਸਵੰਧ ਨਿਕਲ ਜਾਂਦਾ ਆ, ਅਤੇ ਬਾਕੀ ਆ ਸਾਡੀ ਦੇਖ ਰੇਖ ਹੈ ਜਿਹੜੀ ਸਾਡੇ ਫਾਦਰ ਸਾਹਿਬ ਸਰਦਾਰ ਸੋਮਾ ਸਿੰਘ ਜੀ, ਇਹਨਾਂ ਦੀ ਦੇਖ ਰੇਖ 'ਚ ਹੁੰਦਾ ਜੋ ਵੀ ਹੁੰਦਾ ਸਾਰਾ ਕੁਛ। ਪਿਛਲੇ 14 ਸਾਲ ਹੋ ਗਏ ਜੀ ਸਾਨੂੰ, ਬਾਕੀ ਐਤਕੀ ਸਾਨੂੰ ਸਾਈਂ ਜੀ ਨੇ ਦਰਸ਼ਨ ਦਿੱਤੇ ਆ ਉਰੇ ਆ ਕੇ, ਅਸੀਂ ਬਹੁਤ ਇਹਨਾਂ ਦੇ ਸੋਨੇ ਤੋਂ ਸੁਹਾਗੇ ਵਾਲੀ ਗੱਲ ਹੋ ਗਈ ਜੀ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਵੀ ਇਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ ਜੀ। ਸ਼ੁਕਰੀਆ, ਥੈਂਕ ਯੂ ਜੀ, ਧੰਨਵਾਦ ਜੀ ਤੁਹਾਡਾ, ਅਮਰਜੀਤ ਜੀ ਦਾ ਵੀ, ਤੁਸੀਂ ਧੀਮਾਨ ਚੈਨਲ ਤੋਂ ਸਾਡੇ ਕੋਲ ਵਾਈਡ ਲੈਣ ਵਾਸਤੇ ਆਏ ਹੋ, ਧੰਨਵਾਦ। ਮੈਂ ਵੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਆਪਣਾ ਸ਼ੁਭ ਨਾਮ? ਰਿੰਪੀ, ਰਿੰਪੀ ਰਾਜ ਮੇਕਓਵਰਸ ਕੁਰਾਲੀ ਜੀ। ਸੋ ਆਪਣਾ ਇਹਦਾ ਪੂਰਾ ਨਾਮ? ਡਾਇਮੰਡ ਬਿਊਟੀ ਸੈਲੂਨ, ਮੇਰਾ ਇੱਕ ਸੈਲੂਨ ਹੈ, ਮਤਲਬ ਡਾਇਮੰਡ ਬਿਊਟੀ ਸੈਲੂਨ ਨਾਲ ਹੀ KCC ਇੰਸਟੀਚਿਊਟ ਹੈ ਜਿੱਥੇ ਕੰਪਿਊਟਰ ਦਾ ਵੀ ਕਰਵਾਇਆ ਜਾਂਦਾ ਹੈ, ਅਤੇ ਮੇਰੇ ਸੈਲੂਨ ਦੇ ਵਿੱਚ ਕਾਫੀ ਲੜਕੀਆਂ ਮਤਲਬ ਸਿੱਖ ਵੀ ਰਹੀਆਂ ਅਤੇ ਜੋਬ ਵੀ ਕਰ ਰਹੀਆਂ, ਮਤਲਬ ਇਹਨਾਂ ਨੂੰ ਮੇਰੇ ਕੋਲ 7-8 ਸਾਲ ਹੋ ਗਏ ਜੋਬ ਕਰਦੇ ਨੂੰ, ਮੇਰਾ ਸੈਲੂਨ ਬਹੁਤ ਅੱਛਾ ਚੱਲ ਰਿਹਾ, ਮੈਂ ਕਿੰਨੀ ਜਗ੍ਹਾ ਲਾਈਵ ਵੀ ਦੇ ਚੁੱਕੀ ਹਾਂ ਆਪਣੇ ਮੇਕਅਪ ਨਾਲ ਲੈ ਕੇ, ਮਤਲਬ ਅਸੀਂ 14 ਸਾਲ ਤੋਂ ਅਸੀਂ ਲਗਾਤਾਰ ਲੰਗਰ ਲਾ ਰਹੇ ਹਾਂ ਇੱਥੇ, ਸਾਨੂੰ ਭੰਡਾਰਾ ਕਰ ਰਹੇ ਹਾਂ ਹਾਂਜੀ ਮਿੱਠੇ ਰਾਈਸ ਦਾ, ਹੈ ਨਾ, ਅਤੇ ਕਹਿੰਦੇ ਨੇ ਸਾਡਾ ਬਹੁਤ ਅੱਛਾ, ਸਾਨੂੰ ਮੇਰੇ ਸੈਲੂਨ ਨੂੰ ਵੀ ਇੰਸਟੀਟਿਊਟ ਬਹੁਤ ਅੱਛਾ ਰਿਸਪੋਂਸ ਮਿਲਦਾ, ਕਾਫੀ ਸਟੂਡੈਂਟ ਨੇ ਮੇਰੇ ਕੋਲ ਜੋ ਹੁਣ ਆਪਣਾ ਇੱਥੇ ਸਿੱਖ ਰਹੇ ਨੇ ਅਤੇ ਆਪਣਾ ਫਿਊਚਰ ਵੀ ਬਣਾ ਰਹੇ ਨੇ ਨਾਲ ਨਾਲ ਜੀ। ਥੈਂਕ ਯੂ। ਸੋ ਅੱਜ ਸਾਈਂ ਜੀ ਵੀ ਆਏ ਹਾਂ ਤੁਹਾਡੇ ਸੈਲੂਨ ਦੇ ਵਿੱਚ ਵੀ ਆਏ ਹਾਂ, ਬੁੱਢਣ ਸਾਹਿਬ ਬਾਬਾ ਜੀ ਤੋਂ ਸਾਈਂ ਜੀ ਵੀ ਆਏ ਹਾਂ ਜੋ ਜਿਨ੍ਹਾਂ ਨੇ ਆਪਣੇ ਇੱਥੇ ਆ ਕੇ ਦਰਸ਼ਨ ਦਿੱਤੇ, ਮੈਨੂੰ ਲੱਗਦਾ ਹੁਣ ਹੋਰ ਵੀ ਸਾਡੇ 'ਤੇ ਕਿਰਪਾ ਹੋਏਗੀ। ਸੋ ਇਸ ਤਰ੍ਹਾਂ ਹੀ ਕਰੇ ਪਰਮਾਤਮਾ, ਤੁਹਾਡਾ ਇਹ ਕਾਰੋਬਾਰ ਚੱਲਦਾ ਰਹੇ। ਹਾਂਜੀ ਹਾਂਜੀ ਹਾਂਜੀ, ਜਦੋਂ ਆਪਾਂ ਸਹੀ ਤਰੀਕੇ ਨਾਲ ਔਰ ਸਹੀ ਨੀਤ ਨਾਲ ਕੰਮ ਕਰਦੇ ਹਾਂ ਤਾਂ ਰੱਬ ਆਪ ਹੀ ਦੇਖਦਾ ਹੈ। ਹਾਂਜੀ ਹਾਂਜੀ। ਤੁਹਾਡਾ ਸ਼ੁਭ ਨਾਮ ਜੀ? ਅਮਨਦੀਪ ਕੌਰ ਜੀ। ਤੁਸੀਂ ਇੱਥੇ ਕਦੋਂ ਦੇ ਆ? ਮੈਨੂੰ ਇੱਥੇ 7 ਸਾਲ ਹੋ ਚੁੱਕੇ, ਪਹਿਲਾਂ ਮੈਂ ਇੱਥੇ ਸਾਲ ਦਾ ਕੋਰਸ ਕੀਤਾ ਸੀ, ਉਸ ਤੋਂ ਬਾਅਦ ਮੈਂ ਸਾਲ ਦੀ ਟ੍ਰੇਨਿੰਗ ਕੀਤੀ ਸੀ, ਉਸ ਤੋਂ ਬਾਅਦ ਮੈਨੂੰ ਦੀਦੀ ਨੇ ਇੱਥੇ ਜੋਬ 'ਤੇ ਰੱਖ ਲਿਆ, ਅਤੇ ਇਹਨਾਂ ਦਾ ਨੇਚਰ ਇੰਨਾ ਵਧੀਆ ਹੈ ਕਿ ਇੱਥੇ ਫਰੈਂਡਲੀ ਰਹਿੰਦੇ ਆ,
ਅਤੇ ਇੱਥੇ ਆ ਕੇ ਇਹ ਨਹੀਂ ਮਹਿਸੂਸ ਹੁੰਦਾ ਵੀ ਅਸੀਂ ਕਿਤੇ ਹੋਰ ਜਗ੍ਹਾ 'ਤੇ ਹਾਂ ਜਾਂ ਕੁਛ ਵੀ, ਹੈ ਨਾ? ਅਤੇ ਇੱਥੇ ਭੰਡਾਰੇ ਵਿੱਚ ਅਸੀਂ 7 ਸਾਲ ਤੋਂ ਹੀ ਸੇਵਾ ਕਰਾਉਂਦੇ ਹਾਂ। 7 ਸਾਲ ਤੋਂ ਤੁਸੀਂ ਲਗਾਤਾਰ ਇਹ ਭੰਡਾਰਾ ਦੇਖ ਵੀ ਰਹੇ ਹੋ ਅਤੇ ਸੇਵਾ ਵੀ ਕਰ? ਹਾਂਜੀ, ਸਹੀ। ਓਕੇ, ਮਤਲਬ ਦੀਦੀ ਨਾਲ ਇੰਨਾ ਕੁ ਜ਼ਿਆਦਾ ਪਿਆਰ ਹੋ ਗਿਆ ਵੀ ਘਰਦਿਆਂ ਵਾਂਗੂ ਹੀ ਰਹਿੰਦੇ ਅਸੀਂ ਇੱਥੇ। ਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਭੰਡਾਰੇ ਦੀਆਂ। ਜੀ ਜੀ। ਆਪਣਾ ਸ਼ੁਭ ਨਾਮ ਜੀ? ਅੰਜੂ ਜੀ। ਸੋ ਤੁਸੀਂ ਇੱਥੇ ਕਿੰਨੀ ਕੁ ਦੇਰ ਤੋਂ ਹੈ ਜੋ ਭੰਡਾਰਾ ਵੀ ਦੇਖ ਰਹੇ? ਮੈਨੂੰ ਇੱਥੇ 8 ਤੋਂ 9 ਸਾਲ ਹੋ ਗਏ। ਮੈਂ 8 ਤੋਂ 9 ਸਾਲ ਦੇ ਵਿੱਚ ਇੱਥੇ ਭੰਡਾਰਾ ਦੇਖ ਰਹੀ ਹਾਂ, ਸੇਵਾ ਕਰ ਰਹੀ ਹਾਂ। ਮੈਂ ਵੀ ਪਹਿਲਾਂ ਇੱਥੇ ਸਟੂਡੈਂਟ ਸੀਗੀ, ਦੀਦੀ ਨੇ ਜਦੋਂ ਓਪਨ ਕੀਤਾ ਸੀਗਾ ਉਸ ਤੋਂ 15 ਦਿਨ ਬਾਅਦ ਮੈਂ ਇੱਥੇ ਆ ਗਈ ਸੀ ਐਜ਼ ਅ ਸਟੂਡੈਂਟ। ਉਸ ਤੋਂ ਬਾਅਦ ਟ੍ਰੇਨਿੰਗ ਕੀਤੀ, ਫਿਰ ਮੈਂ ਇੱਥੇ ਹੀ ਜੋਬ 'ਤੇ ਲੱਗ ਗਈ। ਹਾਂਜੀ, ਮਤਲਬ ਇੱਥੋਂ ਜਾਣ ਨੂੰ ਮੇਰਾ ਦਿਲ ਹੀ ਨਹੀਂ ਕੀਤਾ ਹੈਗਾ ਇੱਥੇ। ਹਾਂਜੀ, ਸਾਡੇ ਫੈਮਿਲੀ ਰਿਲੇਸ਼ਨ ਵੀ ਬਹੁਤ ਅੱਛੇ ਹੈ। ਜਾਣੀ ਜਿਵੇਂ ਆਪਾਂ ਮਾਂ ਬਾਪ ਕੋਲ ਸਮਾਂ ਕੱਢਦੇ ਹਾਂ ਤਾਂ ਪਤਾ ਨਹੀਂ ਚੱਲਦਾ। ਹਾਂਜੀ, ਸਾਨੂੰ ਕਦੇ ਫੀਲ ਨਹੀਂ ਘੱਟ ਟਾਈਮ ਘਰੇ ਹੁੰਦਾ ਅਤੇ ਇੱਥੇ ਸਾਡਾ ਜ਼ਿਆਦਾ ਹੁੰਦਾ। ਸਵੇਰੇ 9 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਘਰੇ ਜਾਂਦੇ ਹਾਂ ਜੀ। ਇੱਥੇ ਸਾਡਾ ਘਰ ਤਿਉਂ ਤੋਂ ਵੱਧ ਕੇ ਦੀਦੀ ਕਰਦੇ ਨੇ। ਬਹੁਤ ਵੱਡੀ ਗੱਲ ਹੈ, ਇਹੀ ਜਾਂਦੇ ਆ, ਇੱਥੇ ਹੀ ਰਹਿੰਦੇ ਆ ਸਾਰਾ ਦਿਨ। ਸਾਡੀ ਅਸਲੀ ਫੈਮਿਲੀ ਤਾਂ ਇਹੀ ਹੈ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਥੈਂਕ ਯੂ ਸੋ ਮਚ।